ਮਹਿਲਾਵਾਂ ਦਾ ਵੱਡਾ ਚੋਰ ਗਿਰੋਹ ਚੜਿਆ ਪੁਲਿਸ ਅੜਿੱਕੇ। ਸੁਨਿਆਰਿਆਂ ਦੀਆਂ ਦੁਕਾਨਾਂ 'ਚ ਵਾਰਦਾਤਾਂ ਨੂੰ ਦਿੰਦੀਆਂ ਸਨ ਅੰਜਾਮ। ਅਸਲੀ ਗਹਿਣਿਆਂ ਦੀ ਥਾਂ ਰੱਖ ਦਿੰਦੀਆਂ ਸਨ ਨਕਲੀ ਗਹਿਣੇ। ਹੁਣ ਤੱਕ ਕਈ ਰਾਜਾਂ 'ਚ ਵਾਰਦਾਤਾਂ ਨੂੰ ਦੇ ਚੁੱਕਿਆ ਅੰਜਾਮ। ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੀ CIA ਖਰਨ ਨੇ ਇੱਕ ਇੰਟਰਸਟੇਟ ਗੈਂਗ ਦਾ ਪਰਦਾਫਾਸ਼ ਕੀਤਾ ਹੈ ਜਿਹਦੇ 10 ਲੋਕਾਂ ਨੂੰ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ 6 ਮਹਿਲਾਵਾਂ ਨੇ ਅਤੇ ਉਹਨਾਂ ਦੇ ਜਿਹੜੇ ਸਾਥੀ ਹੈ ਉਹਨਾਂ ਨੂੰ ਕਾਬੂ ਕੀਤਾ ਹੈ ਔਰ ਬੜੇ ਸ਼ਾਤਿਰ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਨਾਲ ਹਿਮਾਚਲ, UP, ਦਿੱਲੀ ਕਈ ਥਾਵਾਂ 'ਤੇ ਇਹ ਬੜੇ ਸ਼ਾਤਿਰ ਤਰੀਕੇ ਦੇ ਨਾਲ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਅਤੇ ਉੱਥੋਂ ਫਰਾਰ ਹੋ ਜਾਂਦੇ ਸੀ। ਹਾਲਾਂਕਿ ਥੋੜ੍ਹੇ ਦਿਨ ਪਹਿਲਾਂ ਮੋਹਾਲੀ ਜ਼ਿਲ੍ਹੇ ਦੇ ਕੁਰਾਲੀ ਦੇ ਵਿੱਚ ਇੱਕ ਜਵੈਲਰੀ ਸ਼ਾਪ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਸੀਗਾ ਔਰ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਸ਼ਾਪਕੀਪਰ ਨੂੰ ਬਹਿਲਾ ਫੁਸਲਾ ਕੇ ਉਸ ਤੋਂ ਕਾਫੀ ਜਿਹੜਾ ਗੋਲਡ ਹੋਰ ਜਿਹੜੀ ਚੀਜ਼ਾਂ ਲੈ ਕੇ ਉੱਥੋਂ ਫਰਾਰ ਹੋ ਗਏ ਸੀ। ਉਹ ਲਗਾਤਾਰ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਹਾਲਾਂਕਿ ਹੁਣ CIA ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਔਰ ਇਹਦੇ ਵਿੱਚ ਅਹਿਮ ਗੱਲ ਹੈ ਕਿ ਇੱਕ ਹਸਬੈਂਡ ਵਾਈਫ ਵੀ ਇਹਦੇ ਵਿੱਚ ਸ਼ਾਮਿਲ ਨੇ ਔਰ 10 ਲੋਕਾਂ ਨੂੰ ਕਾਬੂ ਕੀਤਾ ਗਿਆ। ਸਾਡੇ ਨਾਲ ਡਿਪਟੀ ਸੁਪਰਡੈਂਡੈਂਟ ਆਫ ਪੁਲਿਸ ਨੇ, ਡਿਪਟੀ ਸਾਹਿਬ, ਕਿਉਂਕਿ ਜਿਸ ਤਰ੍ਹਾਂ ਇਹ ਰਿਪੋਰਟ ਹੋਇਆ ਸੀਗਾ ਔਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਇੱਕ ਪੂਰੀ ਗੈਂਗ ਜਿਹੜੀ ਹੈ ਚੱਲਦੀ ਸੀ, 2 ਗੱਡੀਆਂ ਦੇ ਵਿੱਚ ਚੱਲਦੇ ਸੀ, ਕਦੇ ਪੰਜਾਬ, ਕਦੇ ਹਿਮਾਚਲ, ਕਦੇ UP, ਇਹ UP ਦੇ ਰਹਿਣ ਵਾਲੇ ਸਾਰੇ ਨੇ। ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ, ਇਨਫੋਰਮੇਸ਼ਨ ਕੀ ਸੀ ਆਪਣੀ? ਬੇਸਿਕਲੀ ਇਹ 10 ਅਕਿਊਜ਼ ਨੇ ਜੀ, ਇਹਨਾਂ 'ਚੋਂ 2 ਜਾਂ 3 ਜਿਹੜੇ ਫੀਮੇਲਸ ਨੇ ਉਹ ਇੱਕ ਕਿਸੇ ਵੀ ਜੂਲਰ ਸ਼ਾਪ 'ਚ ਐਂਟਰ ਕਰਦੇ ਸੀ, ਐਂਟਰ ਕਰਕੇ ਉਸ ਤੋਂ ਅੱਡ ਅੱਡ ਤਰ੍ਹਾਂ ਦੇ ਗਹਿਣੇ ਦੇਖਣ ਦੇ ਬਹਾਨੇ ਦੁਕਾਨਦਾਰ ਨੂੰ ਕਨਫਿਊਜ਼ ਕਰਕੇ ਉੱਥੋਂ ਜਾਂ ਗਹਿਣੇ ਚੋਰੀ ਕਰ ਲੈਂਦੇ ਸੀ। ਜੇ ਸੇਮ ਆਈਟਮਸ ਇਹਨਾਂ ਕੋਲ ਹੁੰਦੀਆਂ ਸੀ ਤਾਂ ਉਹ ਰਿਪਲੇਸ ਕਰ ਦਿੰਦੇ ਸੀ, ਉੱਥੇ ਨਕਲੀ ਗਹਿਣੇ ਰੱਖ ਕੇ ਦੂਜੇ ਲੈ ਲੈਂਦੇ ਸੀ। ਤਾਂ ਇਹ ਅੱਡ ਅੱਡ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਇਹਨਾਂ ਦਾ ਮੋਡਸ ਅਪਰੈਂਡੀ ਇਹੀ ਸੀ ਕਿ ਇਹ ਪਰਮਾਨੈਂਟ ਇੱਕ ਲੋਕੇਸ਼ਨ 'ਤੇ ਨਹੀਂ ਰਹਿੰਦੇ ਸੀ। ਅੱਜ ਕੁਰਾਲੀ 'ਚ ਵਾਰਦਾਤ ਕੀਤੀ ਹੈ, ਕੱਲ ਨੂੰ ਕਿਸੇ ਹਰਿਆਣੇ ਦੇ ਕਿਸੇ ਪਾਰਟ 'ਚ, ਯਾਨੀ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਸਿੱਧਾ ਇਹ ਨਿਕਲ ਜਾਂਦੇ ਸੀ, ਦਿੰਦੇ ਸੀ ਨੈਕਸਟ ਏਰੀਆ 'ਚ ਮੂਵ ਕਰ ਜਾਂਦੇ ਸੀ। ਇਹ ਇੱਕ ਇੰਟਰਸਟੇਟ ਗੈਂਗ ਸੀਗਾ 10 ਬੰਦਿਆਂ ਨਾਲ। ਇਹਨਾਂ ਕੋਲ 2 ਸਵਿਫਟ ਕਾਰ ਸੀਗੀਆਂ ਜਿਨ੍ਹਾਂ 'ਚ ਇਹ ਮੂਵ ਕਰਦੇ ਸੀ ਕੰਟੀਨਿਊਸਲੀ। ਇਹਨਾਂ ਨੇ ਅੱਡ ਅੱਡ ਜਗ੍ਹਾ ਵਾਰਦਾਤਾਂ ਕੀਤੀਆਂ। ਜਿਸ ਦਿਨ ਇਹ ਅਸੀਂ ਨੈਬ ਕੀਤੇ ਆ ਉਸ ਦਿਨ ਵੀ ਇਹ ਨਾਲਾਗੜ੍ਹ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਆ ਰਹੇ ਸੀ। ਠੀਕ ਹੈ, ਅਤੇ ਸਰ ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਊਂਡ ਹੁਣ ਤੱਕ ਸਾਹਮਣੇ ਆਈ ਹੈ? ਕਿਸ ਤਰ੍ਹਾਂ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਜਿੱਦਾਂ ਤੁਸੀਂ ਦੱਸਿਆ ਕਿ ਲਗਾਤਾਰ ਇਹ ਮੂਵ ਹੋ ਜਾਂਦੇ? ਇਹਨਾਂ ਦੇ ਅਸੀਂ ਐਂਟੀਸਟੈਂਟਸ ਚੈੱਕ ਕਰ ਰਹੇ ਹਾਂ, ਵੱਖ ਵੱਖ ਜਗ੍ਹਾ ਦੇ ਜਿਹੜੇ ਪਰਚੇ ਦਰਜ ਹੋਣਗੇ ਉਹਦੇ ਹਿਸਾਬ ਨਾਲ, ਕਿਉਂਕਿ ਇਹ ਨੋਮੀਨੇਟ ਬਹੁਤ ਘੱਟ ਹੋਏ ਆ, ਟਰੇਸ ਨਹੀਂ ਹੋਏ ਸੀਗੇ। ਓਕੇ, ਤਾਂ ਹੁਣ ਇੱਕ ਵਾਰ ਜਦੋਂ ਟਰੇਸ ਹੋਣ ਤੋਂ ਬਾਅਦ ਇਹਦਾ ਕ੍ਰਿਮੀਨਲ ਬੈਕਗ੍ਰਾਊਂਡ ਸਾਰਾ ਚੈੱਕ ਕਰਾਂਗੇ। ਰਿਕਵਰੀ ਕੀ ਹੈ ਹੁਣ ਤੱਕ ਦੀ ਆਪਾਂ ਗੱਲ ਕਰੀਏ? ਇਹਨਾਂ ਕੋਲੋਂ ਸਾਨੂੰ 92 ਗ੍ਰਾਮ ਸੋਨਾ ਤੇ 1 ਕਿਲੋ 850 ਗ੍ਰਾਮ ਚਾਂਦੀ ਰਿਕਵਰ ਹੋਈ ਹੈ। ਠੀਕ ਹੈ, ਤੇ ਸਰ ਇਹ ਗੱਡੀਆਂ ਤੇ ਜਿਹੜੇ ਜਾਂਦੇ ਸੀਗੇ ਇਹਨਾਂ ਦਾ ਆਪਸੀ ਰਿਲੇਸ਼ਨ ਵੀ ਹੈ ਜਿੱਦਾਂ ਤੁਸੀਂ ਦੱਸਿਆ ਹਸਬੈਂਡ ਵਾਈਫ? ਇਹ ਸਾਰੇ ਜਿਹੜੇ ਗਾਜ਼ੀਆਬਾਦ UP ਦੇ ਰਹਿਣ ਵਾਲੇ ਆ, ਜਿਨ੍ਹਾਂ 'ਚੋਂ ਇੱਕ ਹਸਬੈਂਡ ਵਾਈਫ ਵੀ ਵਿੱਚ ਨੇ, ਇਹ ਸਾਰੇ ਆਪਸ ਰਿਸ਼ਤੇਦਾਰ ਨੇ, ਇੱਕ ਦੂਜੇ ਨੂੰ ਜਾਣਦੇ ਨੇ। ਤੇ ਇਹਨਾਂ ਦੀ ਏਜ ਵੈਰੀ ਕਰਦੀ ਹੈ, ਜਿਵੇਂ ਲੇਡੀਜ਼ ਦੀ 65 ਈਅਰਸ, ਕੋਈ 45, ਯਾਨੀ 올ਡ ਏਜ ਦੇ ਨੇ, ਕਿਸੇ ਨੂੰ ਸ਼ੱਕ ਨਾ ਹੋਵੇ। 올ਡ ਏਜ ਦੇ ਨੇ ਵੀ ਮੀਡੀਓਕਰ ਏਜ ਦੇ। ਮੀਡੀਓਕਰ ਸਰ, ਹੁਣ ਤੱਕ ਦੀ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਆਇਆ ਹੈ ਕਿ ਇਹ ਕਿਸ ਤਰ੍ਹਾਂ ਰੈਕੀ ਕਰਦੇ ਸੀ ਪਹਿਲਾਂ ਕੋਈ ਜਵੈਲਰੀ ਸ਼ਾਪ ਤੇ, ਕਿਉਂਕਿ ਤੁਸੀਂ ਕਿਹਾ ਕਿ ਨਿਸ਼ਾਨਾ ਹੀ ਜਿਹੜਾ ਜਵੈਲਰੀ ਸ਼ਾਪ ਨੂੰ ਬਣਾਉਂਦੇ? ਇਹ ਕੰਟੀਨਿਊਸਲੀ ਔਨ ਦਾ ਮੂਵ ਰਹਿੰਦੇ ਸੀ ਜੀ। ਜਿੱਥੇ ਇਹਨਾਂ ਨੇ ਦੇਖਿਆ ਕੋਈ ਜੂਲਰ ਸ਼ਾਪਸ ਨੇ, ਉੱਥੇ ਦੇਖ ਲਿਆ ਤੇ ਉੱਥੇ ਜਾ ਕੇ ਇਹਨਾਂ ਨੇ 2 ਬੰਦੇ ਬਾਹਰ, ਗੱਡੀਆਂ 2 ਗੱਡੀਆਂ ਬਾਹਰ ਲਾ ਕੇ, ਕੁਝ ਬੰਦੇ ਮੈਕਸੀਮਮ ਜਿਹੜੇ ਇਹਨਾਂ ਦੇ ਮੈਂਬਰ ਸੀ ਉਹ ਬਾਹਰ ਰਹਿੰਦੇ ਸੀ ਵੀ ਜੇ ਕੋਈ ਰੌਲਾ ਪੈ ਗਿਆ ਤਾਂ ਉਹ ਐਜ਼ ਆ ਪਬਲਿਕ ਐਕਟ ਕਰਕੇ ਉਹਨੂੰ ਮੌਕੇ ਨੂੰ ਸੰਭਾਲ ਸਕਣ ਜਾਂ ਉੱਥੋਂ ਈਜ਼ੀਲੀ ਖਿਸਕ ਸਕਣ। 3 ਜਾਂ 4 ਬੰਦੇ ਚੇਂਜ ਕਰਕੇ ਉਹ ਸ਼ਾਪਸ 'ਚ ਜਾਂਦੇ ਸੀ। ਠੀਕ ਹੈ, ਤੇ ਸਰ ਇਹ ਕਰਦੇ ਕੀ ਸੀ ਕਿ ਜਵੈਲਰੀ ਸ਼ਾਪ ਦਾ ਜਿਹੜਾ ਓਨਰ ਹੈ ਉਸ ਨੂੰ ਬਹਿਲਾ ਫੁਸਲਾ ਕੇ ਉਹਨੂੰ ਕਿਸ ਤਰ੍ਹਾਂ ਉਹਦੇ ਕੋਲ ਜਾ ਕੇ ਜੀ ਉਹਨੂੰ ਅੱਡ ਅੱਡ ਚੀਜ਼ਾਂ ਗਹਿਣੇ ਦੇਖਣ ਦੇ ਬਹਾਨੇ ਕੰਫਿਊਜ਼ ਕਰਦੇ ਸੀ? 3 ਜਾਂ 4 ਮੈਂਬਰ ਇੱਕ ਸ਼ਾਪ 'ਚ ਐਂਟਰ ਕਰ ਜਾਂਦੇ ਸੀ ਤੇ ਉਸ ਤੋਂ ਅੱਡ ਅੱਡ ਤਰ੍ਹਾਂ ਦੇ ਗਹਿਣੇ ਦੇਖਣ ਦੀ ਡਿਮਾਂਡ ਕਰਦੇ ਰਹਿਣੇ ਸੀ। ਜਦੋਂ ਗਹਿਣੇ ਵਾਰ ਵਾਰ ਲਿਆ ਕੇ ਅੱਗੇ ਇਹਨਾਂ ਨੂੰ ਪ੍ਰੈਜੈਂਟ ਕਰਦਾ ਸੀ ਤਾਂ ਉਦੋਂ ਮੌਕਾ ਲੱਗ ਗਿਆ ਜਦੋਂ ਤਾਂ ਉਹ ਗਹਿਣੇ ਚੋਰੀ ਕਰ ਲੈਂਦੇ ਸੀ। ਨਕਲੀ ਜਿਹੜੇ ਗਹਿਣੇ ਉਹ ਵੀ ਲੱਗਦੇ ਸੀਗੇ? ਕੁਛ ਇਹਨਾਂ ਕੋਲ ਨਕਲੀ ਗਹਿਣੇ ਵੀ ਨਾਲ ਰੱਖਦੇ ਸੀਗੇ, ਜੇ ਸੇਮ ਤਰ੍ਹਾਂ ਦੀਆਂ ਆਈਟਮਸ ਜਾਂ ਉਹ ਹੁੰਦੇ ਸੀ ਤਾਂ ਉਹਨੂੰ ਰਿਪਲੇਸ ਕਰ ਦਿੰਦੇ ਸੀ। ਸਰ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੁਝ ਆਇਆ ਕਿੰਨੇ ਦਿਨਾਂ ਤੋਂ ਇਹ ਚੱਲ ਰਿਹਾ ਸੀਗਾ, ਕਿੰਨੇ ਦਿਨਾਂ ਤੋਂ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ? ਉਹ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, 3 ਦਿਨ ਦੇ ਰਿਮਾਂਡ 'ਤੇ ਸੀ। ਇਹ ਪੂਰਾ ਨੈਕਸਸ ਹੋਰ ਵੀ ਹੈ ਸਰ ਲੋਕਾਂ ਦਾ ਜਾਂ ਹਜੇ ਜਿਹੜੇ ਇਹਦੇ 'ਚ ਹੋ ਸਕਦੇ ਇਨਵੋਲਵ? ਉਹ ਅਜੇ ਇਨਵੈਸਟੀਗੇਸ਼ਨ ਦੇਖਾਂਗੇ ਜੀ, ਅੱਗੇ ਇਹ ਗਹਿਣਿਆਂ ਦਾ ਕੀ ਕਰਦੇ ਸੀ, ਵੇਚਦੇ ਸੀ, ਕਿਵੇਂ ਯੂਜ਼ ਕਰਦੇ ਸੀ, ਉਹ ਸਾਰਾ ਇਨਵੈਸਟੀਗੇਸ਼ਨ। ਪਿੱਛੋਂ UP ਗਾਜ਼ੀਆਬਾਦ ਦੇ ਰਹਿਣ ਵਾਲੇ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ? ਨਹੀਂ ਜੀ, ਹਜੇ ਤੱਕ ਨਹੀਂ ਕੋਈ ਲੋਕਲ ਇਨਵੋਲਵਮੈਂਟ, ਨਹੀਂ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ। ਤੇ ਬਿਲਕੁਲ ਜਿੱਦਾਂ ਸਾਹਮਣੇ ਦੱਸਿਆ ਕਿ ਕਿਸ ਤਰ੍ਹਾਂ ਇਹ ਸ਼ਾਤਿਰ ਤਰੀਕੇ ਦੇ ਨਾਲ ਜਿਹੜੀ ਵੀ ਜਵੈਲਰੀ ਸ਼ਾਪ ਹੈ ਔਰ ਪੂਰਾ ਇੱਕ 2 ਗੱਡੀਆਂ 'ਚ ਚੱਲਦੇ ਸੀਗੇ 10 ਲੋਕ, 6 ਲੇਡੀ ਹੈ ਤੇ 4 ਜਿਹੜੇ ਹੈਗੇ ਉਹਨਾਂ ਦੇ ਸਾਥੀ ਹੈ, ਔਰ ਕਿਸ ਤਰ੍ਹਾਂ ਇਹ ਪੂਰਾ ਕਦੇ ਪੰਜਾਬ, ਕਦੇ UP, ਕਦੇ ਹਿਮਾਚਲ, ਕਦੇ ਦਿੱਲੀ, ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ ਕਰਦੇ ਕਰਦੇ ਵਾਰਦਾਤਾਂ ਨੂੰ ਅੰਜਾਮ ਦੇ ਕੇ ਨਾਲ ਦੇ ਨਾਲ ਮੂਵ ਆਨ ਹੋ ਜਾਂਦੇ ਸੀ। ਹਾਲਾਂਕਿ ਹੁਣ ਇਹਨਾਂ ਨੂੰ ਕਾਬੂ ਕੀਤਾ ਗਿਆ ਮੋਹਾਲੀ